आ गए आ भरा साढ़े बाहर जेल तो देख सकते हो किसान भरा साढ़े बाहर आ चुके हैं दो बार आए ड्राइवर नु एक मिनट कॉल कर दो बैग मेरा कार्ड मेमोरी कार्ड खत्म हां जी बोलो वीर जी हां जी फिर पूरे आज हाँ जी बिल्कुल आ रही है जी आवाज आ रही है ये लगा रहे हैं हां जी हां सिरसा जी अंदर का माहौल है मेरे बढ़िया चढ़ती कला रही अंदर अरे मारे नाम चेक हो गया अरे पश्चिम घाट तो पश्चिम घाट है और रोड जगह पर मेरा मेट्रो स्टेशन के थल्ले से उधर से चक्के गए की गंदे में कर की रेस के असली पैदल जा रहे थे मेट्रो देख रहे थे कि असली चढ़ के ही भद्रगढ़ जाना सीगा सानू भी पता ही असली कहते इतों तक बंद होगा तो अं गांव वेदे गए दो तीन स्टेशन वेखे बंद से गई तो उत्तों फिर उन्होंने कहा छड़ दिने उत्तों चक नाम वगैरह तो पिंड वगैरह सारा दसो यादविंदर सिंह मेरा ना ही मेरा पिंड बनाला ही फाइल का जड़ा है चलो पुलिस ने चक्या था कि थाने च लग गए पश्चिमी बिहार वेस्ट च लग गए कुटमार की ना ना कोई कुटमार नहीं नहीं यादविंदर सिंह छड़ दिने चाके पास दूजी ਭੁਪਿੰਦਰ ਸਿੰਘ ਕਿਹੜੀ ਜਗ੍ਹਾ ਤੋਂ ਬਠਿੰਡਾ ਵਾਲੀ ਪਿੰਡ ਮੰਗੀ ਨੇ ਅੱਛਾ ਅਰੈਸਟ ਕਿੱਥੋਂ ਕੀਤਾ ਗਿਆ ਸੀਗਾ ਸਾਨੂੰ ਪੱਛਮੀ ਪੱਛਮ ਯਾਰ ਉਹਨਾਂ ਦੇ ਨਾਲ ਹੀ ਤੁਹਾਨੂੰ ਵੀ ਦੋ ਦਿਨ ਥਾਣੇ ਰੱਖਿਆ ਗਿਆ ਨਾ ਜੀ ਅੱਛਾ ਜੀ ਅੱਛਾ ਠੀਕ ਹੈ ਲਾਡੀ ਕਿੱਥੇ ਆਪਣਾ ਮੈਂ ਆਏ ਨੇ ਆ ਜਾਓ
ਬਾਪੂ ਜੀ ਅਗਰ ਆ ਜਾਂਦੇ ਸਾਰੇ ਤਾਂ ਉੱਤੇ ਚੜ ਜਾਓ ਪਿੱਛੇ ਚੜ ਜਾਓ ਆ ਜਾਣਾ पिछो सन कर लें थोड़ा थोड़ा जहा सेट कर लें माला जी अपने मुंडे ही नहीं दिया जेल ला के आ गया अपन माल देने लगे शर्म आ रही है यार कमाल हो गया आ कर दो यार सारे किसी की फोटो नहीं आती रुमाल लै तू आप दस अगे कट बोले गुरु साहब की रहमत बख्शी सदके साढ़े नौ नौजवान वीर नौ नौजवान वीर अज जेड़े कि पिछले तीन दिन पहले जमानत हुई सी पर क्योंकि इन्हों की वेरीफिकेशन होनी सी करके टाइम लगा ये साढ़े सारे किसान वीर वो ने जिन्हों का किसी भी तरीके किसी भी केस वास्ता नहीं तुम इन सारे की हर गल सुन के हैरान हो गए मैं रात गल करता आ रहा जो उधरों चले कि किस तरह कई मुंडा बहुत कुटमार भी की गई जिन्होंने इन्होंने अपनी गल् दसिया अंदर इन्हों अपने निशान दिखाए अंदर और केवल एक कसूर इन्हों का है इस आजाद मुल्क के अंदर किसानी की आवाज़ में चुकना किसान एकता का जिंदाबाद का नारा लाना किसानी हक लैके पिछे मुड़ा के ये कहना केवल इन्ना ही इन्हों का गुना इस तो ज़्यादा इन्हों का कोई गुना नहीं देखो तुम जवान मुंडिया के उ 307 323 147 148 149 डकैती सरकार के काम कर रोकना और हैरानगी की गल आना चो किसी भी काम से इन्हों की कोई शमूलीयत नहीं अज जिहड़े साडे वीर आए ने सरदार जगसीर सिंह जी जिहड़े कि तलवंडी साबो तो ने सरदार मक्खन सिंह जी सानू सरदार बरविंदर सिंह जी सरदार बरिंदर सिंह जी सरदार गुरपिंदर सिंह जी सरदार प्रदीप सिंह जी सरदार हरप्रीत सिंह जी सरदार यादविंदर जी सरदार गुरप्रीत सिंह जी ते विक्की जी ये नौ लोग और दसवें जिहड़े आ कल अपने सरदार जसविंदर सिंह जी गुटर तो आ गुटर कि पिंड गुटर तो कल रहा हो गए सो मैं सब का अपने सारे
देखो मैं बार बार कहना मेरे नौजवान दोस्तों मैं तुहानू वीरो कहना चाहना देखो जिहड़ी लड़ाई सी ना जिहड़े साडे वड्डे वड्डे दिल्ली दे लोग सी ਇਹ ਸਾਡੇ ਨੌਜਵਾਨ ਵਕੀਲਾਂ ਨੂੰ ਮੈਂ ਬਹੁਤ ਧੰਨਵਾਦ ਕਰਦਾ ਹੈ ਭਾਵੇਂ ਉਹ ਢਿੱਲੋਂ ਸਾਹਿਬ ਨੇ ਜਸਦੀਪ ਸਿੰਘ ਜੀ ਢਿੱਲੋਂ ਜਸਪ੍ਰੀਤ ਸਿੰਘ ਜੀ ਰਾਏ ਕੋਹਲੀ ਸਾਹਿਬ ਭੁੱਲਰ ਸਾਹਿਬ ਹੈਗੇ ਮੁਰਗੀ ਜੀ ਆਏ ਨੇ ਜੀ ਆਏ ਨੇ ਸਾਰੇ ਵਰਿੰਦਰ ਸਿੰਘ ਸੰਧੂ ਸਾਹਿਬ ਕਿੱਥੇ ਨੇ ਵਰਿੰਦਰ ਸੰਧੂ ਜੀ ਆਏ ਜੇ ਰੇ ਸੰਧੂ ਸਾਹਿਬ ਆ ਜੋ ਕੇ ਆਓ ਇਹ ਸਾਰੇ ਲੋਕਾਂ ਨੇ ਖੜੇ ਹੋ ਕੇ ਔਰ ਤੁਹਾਡੀ ਨਹੀਂ ਸਾਰਿਆਂ ਦੀ ਜਮਾਨਤ ਦੇ ਵਾਸਤੇ ਡਟ ਕੇ ਖੜੇ ਹੋਏ ਨੇ ਮੇਰੇ ਵੀਰੋ ਬਸ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਇੱਕ ਗੱਲ ਯਾਦ ਰੱਖਿਓ ਜੀ ਇਹ ਲੜਾਈ ਬੜੀ ਵੱਡੀ ਆ ਪਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇੱਕ ਦਿਨ ਵਾਸਤੇ ਨਹੀਂ ਜਦੋਂ ਤੱਕ ਇਹ ਲੜਾਈ ਲੜਾਂਗੇ ਖਾਲੀ ਅੱਜ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਹੈ ਤੁਹਾਡੇ ਕੇਸ ਇਹੋ ਜਿਹੇ ਨੇ ਆਪਣੇ ਇਤਿਹਾਸ ਵਿੱਚ ਕਚਰਾ ਕਢਾ ਕੇ ਦੇਖ ਲਿਓ ਜੀ ਕੋਈ 307 ਦੇ ਅੰਦਰ ਇਸ ਤਰ੍ਹਾਂ ਹਫ਼ਤੇ ਹਫ਼ਤੇ ਅੰਦਰ ਬਾਹਰ ਨਹੀਂ ਆਇਆ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਹੈ ਗੁਰੂ ਤੇਗ ਬਹਾਦਰ ਸਾਹਿਬ ਜਿਸ ਦਰ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਦਫ਼ਤਰ ਆ ਔਰ ਮੈਂ ਤੁਹਾਨੂੰ ਅੱਜ ਇਹ ਗੱਲ ਬੜੇ ਵਿਸ਼ਵਾਸ ਨਾਲ ਕਹਿਣਾ ਹੈ ਔਰ ਸਾਰਿਆਂ ਦੇ ਵਿੱਚ ਖੜੇ ਹੋ ਕੇ ਕਹਿਣਾ ਹੈ ਖਾਲੀ ਤੁਹਾਨੂੰ ਜਮਾਨਤਾਂ ਕਰਾਉਣਾ ਸਾਡਾ ਫਰਜ਼ ਨਹੀਂ ਸੀ ਤੁਹਾਨੂੰ ਬਾਈ ਇੱਜ਼ਤ ਸਾਰੇ ਕੇਸਾਂ 'ਚੋਂ ਬਰੀ ਕਰਾ ਕੇ ਔਰ ਤੁਹਾਨੂੰ ਘਰ ਨੂੰ ਭੇਜਾਂਗੇ ਤਾਂ ਤੱਕ ਕਿਉਂਕਿ ਇਹ ਲੜਾਈ ਤੁਸੀਂ ਕੌਮ ਪਿੱਛੇ ਲੜੀ ਆ ਔਰ ਕੌਮ ਦੇ ਵਿੱਚ ਤੁਸੀਂ ਲੜਾਈ ਲੜੀ ਸਾਡਾ ਫਰਜ਼ ਬਣਦਾ ਹੈ ਤੁਹਾਡੇ ਨਾਲ ਡਟ ਕੇ ਖੜੇ ਹੋਣਾ ਤੁਹਾਡੇ ਨਾਲ ਡਟ ਕੇ ਖੜੇ ਹੋਵਾਂਗੇ ਚਾਹੁੰਗਾ ਕਿ ਤੁਸੀਂ ਇਹਨਾਂ ਨਾਲ ਜ਼ਰੂਰ ਗੱਲ ਵੀ ਕਰੋ ਔਰ ਇਹਨਾਂ ਦੇ ਅੰਦਰੋਂ ਔਰ ਇਹਨਾਂ ਦੇ ਨਾਲ ਜਿਹੜੇ ਸਾਥੀਆਂ ਨੂੰ ਮਿਲਦੇ ਰਹੇ ਉਹਨਾਂ ਦੇ ਬਾਰੇ ਵੀ ਤੁਹਾਨੂੰ ਇਹ ਜ਼ਰੂਰ ਦੱਸਣ ਧੰਨਵਾਦ ਜੀ ਪੱਛਮੀ ਭੈਰ ਚ ਲੈ ਕੇ ਕਿਉਂ ਅਰੈਸਟ ਕੀਤਾ ਗਿਆ ਸੀ ਤੁਸੀਂ ਪੁਲਿਸ ਕੋਲੋਂ ਪੁੱਛਿਆ ਕਿਉਂ ਅਰੈਸਟ ਕਰ ਰਹੇ ਹੋ ਅਸੀਂ ਪੁੱਛਿਆ ਸੀਗਾ ਜੋ ਕਹਿੰਦੇ ਤੁਹਾਨੂੰ ਅੱਗੇ ਛੱਡ ਦਿੰਦੇ ਆ ਸਿਵਲ ਡਰੈਸ ਸੀਗੇ ਤੇ ਪੈਸੈਂਜਰ ਬੱਸ ਸੀਗੀ ਉਹਦੇ ਵਿੱਚ ਸਾਨੂੰ ਫੜ ਕੇ ਲੈ ਗਏ ਸਿੱਧਾ ਉੱਥੇ ਰੇਲਵੇ ਤੁਹਾਨੂੰ ਥਾਣੇ 'ਚ ਲੈ ਕੇ ਜਾਇਆ ਗਿਆ ਤੁਸੀਂ ਪੁਲਿਸ ਕੋਲੋਂ ਉੱਥੇ ਪੁੱਛਿਆ ਕਿ ਸਾਨੂੰ ਕਿਉਂ ਇੱਥੇ ਲਿਆਇਆ ਗਿਆ ਤਾਂ ਪੁੱਛਿਆ ਉਹਨਾਂ ਤੋਂ ਪੁੱਛਿਆ ਗਿਆ ਸੀਗਾ ਉਹ ਕਹਿੰਦੇ ਬੱਸ ਇੱਕ ਘੰਟੇ ਨੂੰ ਛੱਡ ਦਿੰਦੇ ਦੋ ਘੰਟਿਆਂ ਨੂੰ ਬਾਅਦ ਤੁਹਾਡੀ ਵੈਰੀਫਿਕੇਸ਼ਨ ਕਰਨੀ ਆ ਜੀ ਸਾਡਾ ਸਾਨੂੰ ਇਸ ਤਰ੍ਹਾਂ ਬਿਠਾਈ ਰੱਖਿਆ ਤੇ ਸੁਬਾਹ ਬੱਸ ਦੇ ਵਿੱਚ ਲਿਆ ਕੇ ਸਾਨੂੰ ਕੋਰਟ 'ਚ ਪੇਸ਼ ਕੀਤਾ ਕਿਸ ਤਰੀਕ ਤੋਂ ਨਹੀਂ ਉੱਥੇ ਕੋਈ ਕੁੱਟਮਾਰ ਨਹੀਂ ਕੀਤੀ ਗਈ ਤੁਹਾਡੇ ਕੋਲੋਂ ਕੋਈ ਸਵਾਲ ਪੁੱਛੇ ਪੁਲਿਸ ਨੇ ਕਸਟਡੀ 'ਚ ਨਹੀਂ ਕੋਈ ਸਵਾਲ ਨਹੀਂ ਪੁੱਛੇ ਸਾਡੇ ਤੋਂ ਕੁਝ ਵੀ ਨਹੀਂ ਪੁੱਛਿਆ ਤੁਹਾਡੇ ਕੋਲੋਂ ਤੁਹਾਨੂੰ ਕੁਝ ਨਹੀਂ ਕੀਤਾ ਨਹੀਂ ਜੀ ਕੁਝ ਵੀ ਨਹੀਂ ਕੀਤਾ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਕਿਸੇ ਜਥੇਬੰਦੀ ਜਾਂ ਕੁਝ ਕਿਹਾ ਗਿਆ ਕਿ ਕਿੰਨੇ ਰੁਪਏ 'ਚ ਆਏ ਹੋ ਨਹੀਂ ਜੀ ਸਾਨੂੰ ਕੁਝ ਵੀ ਨਹੀਂ ਪੁੱਛਿਆ ਗਿਆ ਸਾਡੇ ਤੋਂ ਤੇ ਸਾਨੂੰ ਸਿੱਧਾ ਇੱਥੇ ਕੋਰਟ 'ਚ ਪੇਸ਼ ਕਰਕੇ ਤੇ ਤਿਆਰ ਕਰਕੇ ਚਲੇ ਜਾਈਏ ਸਾਰੇ ਇੱਕੋ ਜਗ੍ਹਾ ਤੋਂ ਚੱਕੇ ਗਏ ਸਨ ਪੁਲਿਸ ਨੇ ਕੋਹਾਂ ਤੋਂ ਚੱਕੇ ਗਏ ਸਨ ਅਸੀਂ ਤੋਂ ਬਾਕੀ ਸਭ ਅਲੱਗ ਅਲੱਗ ਚੱਕੇ ਗਏ ਤੇ ਤੁਹਾਡੇ ਨਾਲ ਹੋਰ ਵੀ ਉੱਥੇ ਕਿਸਾਨ ਮੌਜੂਦ ਨੇ ਸਾਡੇ ਨਾਲ ਹੈਗੇ ਆ ਜੀ ਹੋਰ ਤੇ ਤੁਹਾਡੀ ਗੱਲਬਾਤ ਹੋਈ ਉਹਨਾਂ ਦੇ ਨਾਲ ਉਹਨਾਂ ਨੂੰ ਕਿਉਂ ਚੁੱਕਿਆ ਗਿਆ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਧੋਖੇਧੜੀ ਨਾਲ ਚੱਕਿਆ ਗਿਆ ਜੀ ਤੁਹਾਨੂੰ ਤੁਹਾਡਾ ਕੋਈ ਸੰਬੰਧ ਸੀ 26 ਤਰੀਕ ਦੀ ਰੈਲੀ ਦੇ ਨਾਲ ਨਹੀਂ ਸਾਡਾ ਜੀ ਨਾ ਲੱਗੇ ਲਾਲ ਕਿਲੇ ਤੇ ਸਾਨੂੰ ਤਾਂ ਵੈਸੇ ਉੱਥੋਂ ਚੱਕ ਲਏ ਉਹ ਵੀ ਮੈਨੂੰ ਬੁਲਾ ਲਓ ਬੁਲਾ ਲਓ ਆਓ ਯਾਰ ਮੈਂ ਬਹੁਤ ਜੱਫੀ ਪਾ ਕੇ ਮਿਲਦੇ ਤੰਗਰੇ ਦੇਖੋ ਯਾਰ ਹਾਂ ਸਾਰੇ ਉਸ ਨੂੰ ਬੁਲਾਉਂਦੇ ਨੇ ਸਾਰਿਆਂ ਦੇ ਇਹਨੂੰ ਵੀ ਕਰੋ ਮਾੜਾ ਜਿਹਾ ਸਾਰਿਆਂ ਦੇ ਉਹਨੂੰ ਬੁਲਾਉਂਦੇ ਨੇ ਇਹ ਨਹੀਂ ਭਾਈ ਉਸ ਨੂੰ ਬੁਲਾਉਂਦੇ ਆ ਨਾ ਹਾਂਜੀ ਬੁਲਾਓ ਇਹ ਮਾੜਾ ਜਿਹਾ ਮੇਰੀ ਗੱਲ ਸੁਣੋ ਜਿੰਨਾ ਮਰਜ਼ੀ ਦਵਾ ਲੈਣ ਸਿੰਘ ਕਦੇ ਦਵਾਇਆ ਦਬਦੇ ਨੀ ਗੇ ਹੁਣ ਬਸ ਬਾਰਡਰਾਂ ਤੇ ਜਾਓਗੇ ਹਾਂਜੀ ਹਾਂਜੀ ਬਾਰਡਰਾਂ ਤੇ ਡਟ ਕੇ ਰਵਾਂਗੇ ਡਟ ਵਾਲੇ ਨਹੀਂ ਸੁਣੋ ਕੀ ਕਹਿ ਰਿਹਾ ਹੁਣ ਬੋਲੋ ਡਟ ਕੇ ਬੋਲ ਜਰਾ ਸਿੰਘ ਕਦੇ ਦਵਾਇਆ ਨਹੀਂ ਦਬਦੇ ਬਾਰਡਰ ਤੇ ਰਵਾਂਗੇ ਕਿਤੇ ਨਹੀਂ ਜਾਣਾ ਅਸੀਂ ਇੱਥੇ ਡਟ ਕੇ ਮਜ਼ਦੂਰ ਏਕਤਾ ਆਪਣੇ ਹੱਕ ਲੈ ਕੇ ਮੁੜਾਂਗੇ ਆਪਣੇ ਹੱਕ ਲੈ ਕੇ ਆਪਣੇ ਹੱਕ ਲੈ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ
ਸਾਰੇ ਮੇਰੇ ਅਸੀਂ ਵੀ ਕਿਸਾਨ ਮੇਰੀ ਗੱਲ ਸੁਣੋ ਆਪਾਂ ਐਂ ਕਿਉਂ ਵਿਤਕਰਾਣਾ ਭਾਈ ਕਿਸਾਨ ਆਗੂਆਂ ਸਭ ਨੇ ਕੀਤਾ ਮੇਰੀ ਬੇਨਤੀ ਸੁਣੋ ਐ ਨਾ ਕਰੋ ਦੇਖੋ ਕਿਸਾਨੀ ਦੀ ਲੜਾਈ ਇੱਕ ਮੈਂ ਤੁਹਾਨੂੰ ਬੇਨਤੀ ਕਹਿਣਾ ਚਾਹੁੰਦਾ ਹੈ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈ ਦੇਖੋ ਵੀ ਬੜੀ ਵੱਡੀ ਲੜਾਈ ਲੜਦੇ ਪਏ ਔਰ ਸਾਰੇ ਲੜਾਈ ਮਿਲ ਕੇ ਲੜਦੇ ਪਏ ਐ ਨਹੀਂ ਹੈਗਾ ਕਿ ਕਿਸਾਨ ਮੋਰਚੇ ਨੇ ਸੰਪਰਕ ਨਹੀਂ ਕੀਤਾ ਜੇ ਸਾਡੇ ਨਾਲ ਵੀ ਕਰਦੇ ਆ ਨਾ ਉਹ ਵੀ ਸਾਡੇ ਕਿਸਾਨ ਮੋਰਚੇ ਦੇ ਭਰਾ ਹੀ ਸਾਡੇ ਨਾਲ ਖੜੇ ਨੇ ਸੋ ਇਸ ਕਰਕੇ ਦੇਖੋ ਉਹ ਲੜਾਈ ਉਹ ਲੜਦੇ ਪਏ ਨੇ ਕੋਈ ਆਦਮੀ ਇਕੱਠੇ ਕਰਦੇ ਲੜਾਈ ਲੜਦਾ ਹੈ ਕੋਈ ਸਟੇਜਾਂ ਨੂੰ ਸੰਭਾਲਣ ਦੀ ਲੜਾਈ ਲੜਦਾ ਹੈ ਕੋਈ ਜ਼ਮਾਨਤਾਂ ਕਰਾਉਣ ਦੀ ਲੜਾਈ ਲੜਦਾ ਹੈ ਕੋਈ ਘਰਾਂ ਚੋਂ ਇਹਨਾਂ ਦੀ ਜ਼ਮਾਨਤੀਆਂ ਲਿਆਉਣ ਦੀ ਲੜਾਈ ਲੜਦਾ ਹੈ ਇਹ ਸਾਡੀ ਇੱਕਜੁੱਟ ਲੜਾਈ ਆ ਅਸੀਂ ਕੋਈ ਇਸ ਕੰਮ 'ਚ ਵੱਡੇ ਨਹੀਂ ਵੀ ਉਹ ਕਿਸਾਨ ਉੱਥੇ ਨਹੀਂ ਪਹੁੰਚ ਸਕਿਆ ਕੋਈ ਅਗਰ ਕਿਸਾਨ ਜਿੱਥੇ ਮਰਜ਼ੀ ਨਹੀਂ ਪਹੁੰਚ ਸਕੀ ਤਾਂ ਆਪਾਂ ਨੂੰ ਜ਼ਿੰਮੇਵਾਰ ਠਹਿਰਾ ਦਈਏ ਉਹ ਗੱਲ ਠੀਕ ਨਹੀਂ ਹੈਗੀ ਹਾਂ ਅਸੀਂ ਇੱਕਜੁੱਟ ਹੋ ਕੇ ਲੜਾਈ ਲੜੀ ਆ ਆਪਣੀਆਂ ਗੱਲਾਂ ਸੌ ਦੇ ਕੇ ਹੋਣਗੇ ਬਾਹਰ ਕਰਾਂਗੇ ਅੱਜ ਸਾਡੀ ਕੋਈ ਲੜਾਈ ਆ ਅਸੀਂ ਇੱਕਜੁੱਟ ਹਾਂ ਭਾਵੇਂ ਕਿਸਾਨ ਜਥੇਬੰਦੀਆਂ ਉਹਨਾਂ ਦੀ ਵੀ ਕੋਈ ਅੱਜ ਕਮੀਆਂ ਪੇਸ਼ੀਆਂ ਦੀ ਆਪਾਂ ਨੇ ਕੋਈ ਗੱਲ ਨਹੀਂ ਕਰਨੀ ਚਾਹੀਦੀ ਉਹ ਸਾਡੇ ਨਾਲ ਡਟ ਕੇ ਖੜੇ ਨੇ ਔਰ ਅਸੀਂ ਉਹਨਾਂ ਡਟ ਕੇ ਖੜੇ ਨਹੀਂ ਦੇਖੋ ਅੱਛੀ ਗੱਲ ਆ ਸਾਡਾ ਕਿਉਂਕਿ ਪੂਰਾ ਧਿਆਨ ਆਪਣੇ ਲੋਕਾਂ ਨੂੰ ਛੁਡਾਉਣ ਵਾਲੇ ਪਾਸੇ ਆ ਜਿਹਨਾਂ ਗ੍ਰਿਫਤਾਰੀ ਕੀਤੀ ਉਹਨਾਂ ਨੂੰ ਛੁਡਾ ਲਾਂਗੇ ਪਰ ਅੱਜ ਸਾਡਾ ਇੱਕੋ ਧਿਆਨ ਆ ਕਿ ਸਾਡੇ ਨੌਜਵਾਨ ਅੱਜ 45 ਨੌਜਵਾਨ ਬਾਹਰ ਆ ਚੁੱਕੇ ਨੇ ਔਰ ਬਾਕੀਆਂ ਨੂੰ ਸਾਨੂੰ ਉਨੀ ਚਿੰਤਾ ਹੈ ਕਿਉਂਕਿ ਉਹਨਾਂ ਨੇ ਆ ਕੇ ਦੱਸਿਆ ਦਵਾਈਆਂ ਦੀ ਵੀ ਦਿੱਕਤ ਆ ਰਹੀ ਆ ਕਈਆਂ ਦੇ ਬਿਮਾਰੀਆਂ ਵੀ ਨੇ ਔਰ ਮਾਂ ਬਾਪ ਵੀ ਡਰ ਰਹੇ ਨੇ ਦੇਖੋ ਅੱਗੇ ਕਰ ਇਹਨੇ ਉਹ ਕਹਿੰਦੇ ਨੇ ਹਰ ਹਫ਼ਤੇ ਦੇਣੀ ਹੈ ਗ੍ਰਿਫਤਾਰੀ ਹਰ ਹਫ਼ਤੇ 5-6 ਬੰਦੇ ਰੈਗੂਲਰ ਆਣਗੇ ਰੈਗੂਲਰ ਆਣਗੇ ਆਓ ਜੀ ਆਓ ਕਿਸ ਤਰ੍ਹਾਂ ਦੀ ਦਿੱਕਤਾਂ ਨੇ ਕਿਸਾਨ ਸਾਡੇ ਕਿਸਾਨ ਜਿੱਥੇ ਬੰਦੀਆਂ ਅੰਦਰ ਸਾਨੂੰ ਕੋਈ ਨਹੀਂ ਦਵਾਈਆਂ ਦੀ ਦਿੱਕਤ ਨਹੀਂ ਕਰ ਪਾਣੀ ਦੀ ਪਾਣੀ ਦਾ ਕਰਕੇ ਥੋੜਾ ਜਿਹਾ ਇੱਧਰ ਆ ਜਾਓ ਪੁਲਿਸ ਦਾ ਵਤੀਰਾ ਧੋਖੇਬਾਜ਼ੀ ਨਾਲ ਚੁੱਕਿਆ ਗਿਆ ਸੀ ਹਾਂਜੀ ਸਾਰਿਆਂ ਨੂੰ ਧੋਖੇਬਾਜ਼ੀ ਨਾਲ ਚੁੱਕਿਆ ਗਿਆ ਸੀ ਤੁਹਾਡੀ ਕਾਕਾ ਜੀ ਗੋਡ ਲਈ ਕੀ ਕਹਿਣਾ ਚਾਹੋਗੇ ਇਹਨੂੰ ਪੁੱਛ ਯਾਰ ਮੁੰਡੇ ਨੂੰ ਸਾਡੇ ਨੌਜਵਾਨ ਬਾਹਰ ਆਏ ਨੇ ਮੈਂ ਇਹਨੂੰ ਬੁਲਾ ਕੇ ਬਾਤ ਕਰਦੀ ਹਾਂ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਉਹਨਾਂ ਦੀ ਜਿਹੜੀ ਮਿਹਨਤ ਨਾਲ ਸੜਕਾਂ ਜੋ ਸਰਕਾਰ ਨੇ ਟਿੱਕੇ ਲਾਏ ਸੀ ਕਰ ਰਹੇ ਆ ਜਿਹੜੀ ਸਾਡੀ ਮੰਗ ਅਸਲ ਮੇਨ ਮੰਗ ਹੈ ਤਿੰਨੇ ਕਾਲੇ ਕਰਵਾਉਣ ਵਾਲੀ ਉਹ ਜਿੰਨੇ ਵੀ ਟਿੱਕੇ ਲਾਏਗੀ ਸਰਕਾਰ ਉਹਨੇ ਪਛਤਾਏਗੀ ਹਰ ਹਾਲ ਤੁਸੀਂ ਜਿਹੜਾ ਘੋਲਾ ਜਿਹੜੇ ਨੌਜਵਾਨ ਬਾਹਰ ਆਏ ਨੇ ਉਹਨਾਂ ਦੇ ਕੁਝ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ ਉਹ ਕਹਿੰਦੇ ਕਿ ਜਿੱਥੇ ਬੰਦੀਆਂ ਨੇ ਸੰਪਰਕ ਸਾਡੇ ਨਾਲ ਨਹੀਂ ਕੀਤਾ ਕਿਤੇ ਨਾ ਕਿਤੇ ਖਫਾ ਨੇ ਜਿੱਥੇ ਬੰਦੇ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਸੀ ਇੱਕ ਮਿੰਟ ਕੋਈ ਕਾਕਾ ਜੀ ਮੈਂ ਤੁਹਾਨੂੰ ਇੱਕ ਹੋਰ ਗੱਲ ਕਹੀ ਸੀ ਦੇਖੋ ਜ਼ਿੰਮੇਵਾਰੀ ਸਾਡੀ ਲੱਗੀ ਸੀ ਮੇਰੀ ਐ ਨਾ ਕਰੀਏ ਉਹਨਾਂ ਨੂੰ ਜਵਾਬ ਆਪਾਂ ਵੰਡ ਗਏ ਨਹੀਂ ਮੇਰੀ ਬੇਨਤੀ ਮੈਂ ਤੁਹਾਨੂੰ ਫੇਰ ਕਹਿੰਦਾ ਪਿਆ ਇਹ ਵੰਡੋ ਨਾ ਦੇਖੋ ਕਿਹੜੀ ਗੱਲ ਸੁਣੋ ਦੇਖੋ ਮੇਰੀ ਹੱਥ ਜੋੜ ਕੇ ਬੇਨਤੀ ਆ ਆਪਣੀ ਬੜੀ ਵੱਡੀ ਲੜਾਈ ਆ ਕਿਸਾਨੀ ਦੀ ਲੜਾਈ ਬੜੀ ਵੱਡੀ ਕਿਤੇ ਕਿਸੇ ਨੂੰ ਕੋਈ ਜਮਾਨ ਨਹੀਂ ਕੀਆ ਜਮਾਨ ਹੈ ਸਾਡੇ ਪਿੰਡਾਂ ਦੇ ਆ ਬਠਿੰਡੇ ਜ਼ਿਲ੍ਹੇ ਦੇ ਆ ਸਾਰੇ ਦੂਜੇ ਜ਼ਿਲ੍ਹੇ ਸਾਰੇ ਜਿਹੜੇ ਨੌਜਵਾਨ ਸਾਰਿਆਂ ਦਾ ਹੌਸਲਾ ਪੂਰਾ ਪਾਉਂਦਾ ਤੁਸੀਂ ਦੇਖੋਗੇ ਨਾ 2 ਮਿੰਟ ਵਿੱਚ ਸਾਰੇ ਆ ਭਾਈ ਦੀ ਬੇਨਤੀ ਜਿਹੜੀ ਆ ਨਾ ਉਹ ਵੀ ਕਿਸਾਨਾਂ ਦੀ ਉਹ ਵੀ ਕਿਸਾਨਾਂ ਦੀ ਆ ਜਿਹੜੀ ਜ਼ਿੰਮੇਵਾਰੀ ਸਾਡੀ ਆ ਉਹ ਨਹੀਂ ਹੈਗਾ ਅਸੀਂ ਇਹਨਾਂ ਦੇ ਬਿਆਫ ਤੇ ਖੜੇ ਕਰਦੇ ਅਸੀਂ ਇਹਨਾਂ ਦੇ ਬਿਆਫ ਤੇ ਬੋਲਦੇ ਜਾ ਕੇ ਐ ਨਾ ਵੱਡਾ ਤੁਹਾਡਾ ਮਨ ਜੇ ਇਸ ਸਮੇਂ ਬੜਾ ਭਰਿਆ ਭਰਿਆ ਲੱਗ ਰਿਹਾ ਤੁਹਾਡਾ ਚਿਹਰਾ ਬਹੁਤ ਇਮੋਸ਼ਨਲ ਲੱਗ ਰਿਹਾ ਤੁਸੀਂ ਕੁਝ ਕਹਿਣਾ ਚਾਹੋਗੇ ਤੁਸੀਂ ਕੁਝ ਕਹਿਣਾ ਚਾਹੋਗੇ ਔਰ ਕੁਝ ਨਹੀਂ ਕਿਸਾਨ ਵੀਰਾਂ ਨੇ ਟਿੱਕਰੀ ਬਾਰਡਰ ਤੇ ਜਾਣਾ ਇਹਨਾਂ ਦਾ ਸਨਮਾਨ ਵੀ ਕੀਤਾ ਜਾਊਗਾ ਪਿੰਡ ਜਾਣਗੇ ਤੇ ਗੱਜ ਵੱਜ ਕੇ ਨਗਾਰੇ ਲਗਾ ਕੇ ਇਹਨਾਂ ਨੂੰ ਪਿੰਡਾਂ 'ਚ ਲੈ ਕੇ ਜਾਵਾਂਗੇ ਇਹ ਸਾਡੇ ਯੋਧੇ ਨੇ ਹੀਰੋ ਨੇ ਦਿੱਲੀ ਨੂੰ ਆ ਰਿਹਾ ਸੀ ਸਰਸਾ ਸਾਹਿਬ ਨੇ ਮੈਨੂੰ ਫੋਨ ਅਸੀਂ ਤੇਰੇ ਪੈਸੇ ਵੀ ਜਮ੍ਹਾਂ ਕਰਾਵਾਂਗੇ ਤੇਰਾ ਮੁੰਡਾ ਹੈ ਸਰੀ ਕਰਾ ਕੇ ਤੇਰੇ ਘਰ ਵੀ ਭੇਜਾਂਗੇ ਮੈਂ ਤੁਹਾਨੂੰ ਬਹੁਤ ਧੰਨਵਾਦ ਕੋਈ ਤੁਹਾਡੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਉਸ ਜਿੱਦਾਂ ਪਹਿਲੇ ਜਿਹੜੇ ਕਿਸਾਨ ਆਏ ਸੀ ਉਹਨਾਂ ਦਾ ਆਰੋਪ ਸੀ ਕਿ ਬੜੀ ਬਦਤਮੀਜ਼ੀ ਨਾਲ ਪੇਸ਼ ਆ ਰਹੀ ਸੀ ਪੁਲਿਸ ਕਿ ਤੁਹਾਡੇ ਨਾਲ ਵੀ ਇਹੋ ਜਿਹੇ ਕੁਝ ਕੀਤਾ ਕੁਝ ਬੋਲਿਆ ਤੁਹਾਨੂੰ
रविंदर जी, रविंदर जी एक लाइव आ, एक्चुअली उधर लगे हुए हैं, मैं थोड़े तो ही सवाल कर लेना भी एक जेडे व्यूअर्स ने वेख रहे ने उन्होंने दस दो भी संयुक्त किसान मोर्चे का किन्ना कोई योगदान सी, किन्ने लोगों नु तुसी मिल के आए हो या की पार्टिसिपेशन रहा? देखो इससे एक नौजवान तो बाहर आया जिसनु असीं अंदर जाके जेल च मिल के आए। अच्छा जी, ठीक है। और वो आज जाके मिलया भी है बात, बाकी सारे सारे तक स्नेहा दिता असी, ये सारी मेरे टीम खड़ी है, कालू साहब खड़े ने, भुल्लर साहब खड़े ने, भुल्लर साहब साढ़े पंजाबी यूनिवर्सिटी के साढ़े पुराने मित्र ने, राय साहब खड़े ने, अशमीत खड़े आया, मुंडे ने और दिन रात एक करके दिल्ली सिख गुरुद्वारा प्रबंधक कमेटी का इस करके धन्यवाद है कि उन्होंने सानू गुरुद्वारा रकाबगंज सारी सहूलत मुहैया कराई, अपने कुछ वकील पैनल दिते, सरसा साहब ने भी कोशिश की थी, और ये सारे मित्र और खास करके आर एस चीमा साहब का जेडे सीनियर एडवोकेट ने सुप्रीम कोर्ट के, वो सारे ने जेडे उन्होंने सीधी डायरेक्शन हेठ कालो साहब तो उन्होंने डायरेक्शन हेठ एक काम हो रहा, और अज असी नौ किसान बाहर लेके आए हैं चढ़ती कला च ने, सवेरे टिकरी जाएंगे, टिकरी तो उन्होंने सन्मान भी करा और उस तो बाद जो पिंड भी जाएंगे तो पिंड ने हुणे ही दसता कि अही ढोल तैयार किया हो, लड्डू तैयार किए हुए हैं, वकील साहब हुणे ही हस रहे थे भी लड्डू सानू खवाओगे अही इन्हों। एक गल इतने मैं थोड़े माध्यम राही कहना चाहना, ये 150 वकीलों की समुची टीम सारे बाहर ले आए, इन्हों भी स्पैशल एक किसान ढोल दे नाल ही पूरी तरह साडे नाल ने, इन्हां नूं भी स्पैशल बुला के सन्मानित किया जाऊगा, लीगल सैल ते इह सारी जिहड़ी किसान आगू ने सारे रल के असीं इन्हां 150 वकीलों नूं जिन्हां ने दिन रात एक किया इन्हां दा भी स्पैशल सन्मानित किया जाऊगा, और दिल्ली सिख गुरुद्वारा प्रबंधक कमेटी का इस एक बार फिर धन्यवाद करते हैं कि उन्होंने इस बनता सहयोग है जिहड़ा साडे नाल कोआर्डीनेट करके दिता है, थोड़ा सारिआं दा बहुत बहुत धन्यवाद। अज काका सिंह कोटड़ा जी जिहड़े बीके जी सिद्धू वाले ने वह भी साढ़े को पहुँचे हैं, हौसला दिता उन्होंने भी मुंडिया नूं, कादियां दी ऑर्गेनाइजेशन बीके यू कादियां दे भी आगू आए हुए ने लैण लई नौजवानां नूं, तो इस हिसाब नाल सारे रल मिल के आपां इह मोर्चा जितांगे, तीनों कॉलेज नूं रद्द कराउण दी लड़ाई नूं सिरे लावांगे, नौजवान साढ़े चढ़ती कला च बाहर आए हैं, और मैं अज तुहानूं कहना चाहुंदा 20 तो लैके 42 साल तक की उम्र के सारे किसान भीर बाहर आए हैं। ये एक गल मैं जी थोड़े माध्यम के नाल उन्हां सारे वीर कहना चाहना कि जिन्हां के बच्चे या जिन्हां के जो भी घर के परिवार के मैंबर अजे जेल के वो किसी भी जी वकालतनामा है जो उन्होंने जमानत वास्ते है वो दिल्ली सिख गुरद्वारा प्रबंधक कमेटी गुरद्वारा रकाबगंज साहब विखे संपर्क कर, क्योंकि ये वेखन आया कि कुछ लोगों ने इंडिविजुअल तौर के उत्ते जिहड़ियां जमानत लगाइया और उन्हां दी जिहड़ी बेल एप्लीकेशन सी डिसमिस हो गई, उहदे नाल इक ते जिहड़ी जिहदी डिसमिस होई आ उहदे वास्ते समस्या, और दूसरी उस FIR दे विच जिहड़े होर बाकी लोग रह गए उन्हां नूं भी फिर जमानत लैण वास्ते थोड़ी मुश्किल आउंदी आ। सो मैं ये बेनती करदा सारे परिवारां नूं कि तुसीं अपनी जिहड़ा भी संपर्क करना है जां जमानत लगवानी है, जिस तरह कि असीं दिल्ली सिख गुरद्वारा प्रबंधक कमेटी वल्लों हर एक बेल नूं जिहड़ा सोच समझ के लगा रहे हैं, सो तुसीं संपर्क करो गुरद्वारा रकाबगंज साहब दिल्ली सिख गुरद्वारा प्रबंधक कमेटी, जो कि संयुक्त किसान मोर्चे के लीगल टीम जी वो साडे दिल्ली सिख गुरद्वारा प्रबंधक कमेटी के नाल मिलकर असीं सारा काम कर रहे हैं। सो मेरी यह बेनती जरूर करवानी है, अलीपुर च 29 तरीक नूं जिहड़ी FIR नंबर 49 होई है उस नाल जुड़े हुए सारे मापिया नूं कहना चाहुंदे आ कि कल नूं उहदे च रंजीत वाली थोड़ा जिहा रंजीत वाली रंजीत काजी उहदे च एक वड्डे हिस्से की कल जमानत लाउण जा रहे हैं। बेनती यह है कि कुछ वकील साहबान जिहड़े अपने पद्धर ते सेवा निभाउणी चाहुंदे ने पर उह साडे नाल बिना कोआर्डीनेट कीते कई वारी कोई बेल एप्लीकेशन ला रहे ने, ये
ਚੰਗੀ ਗੱਲ ਆ ਉਹ ਕਰਨਾ ਚਾਹੁੰਦੇ ਨੇ ਸੇਵਾ ਪਰ ਉਹਨਾਂ ਨੂੰ ਬੇਨਤੀ ਹੈ ਕਿ ਜੇ ਕੋਆਰਡੀਨੇਟ ਕਰਕੇ ਕਰ ਲੈਣ ਤਾਂ ਸਾਡੀ ਲਾਈਨ ਠੀਕ ਰਹੂਗੀ ਇਹ ਨਾ ਹੋਵੇ ਵੀ ਆਪਾਂ ਕੋਈ ਖਤਾ ਖਾ ਜਾਈਏ ਜਾਂ ਨੁਕਸਾਨ ਹੋ ਜਾਏ ਆਪਣਾ ਆਪਾਂ ਚਾਹੁੰਦੇ ਹਾਂ ਕਿ ਆਪਣੇ ਸਾਰੇ ਵੀਰ ਛੇਤੀ ਤੋਂ ਛੇਤੀ ਜਮਾਨਤਾਂ 'ਤੇ ਆਪਾਂ ਬਾਹਰ ਲੈ ਆਈਏ ਬਾਕੀ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਦੇਸ਼ ਪੱਧਰ 'ਤੇ ਇਸ ਸਾਰੇ ਜਬਰ ਦੇ ਖਿਲਾਫ ਆਵਾਜ਼ ਉਠਾਈ ਹੈ ਅਸੀਂ ਉਹਦੇ 'ਚ ਨੋਟਿਸ ਦੇ ਖਿਲਾਫ ਵੀ ਆਵਾਜ਼ ਉਠਾਈ ਹੈ ਵੱਖ ਵੱਖ ਬਾਰਡਰਾਂ 'ਤੇ ਜਿਹੜੇ ਆਮ ਲੋਕਾਂ ਨੂੰ ਆਉਣ ਜਾਣ ਦੇ ਮਾਮਲੇ 'ਚ ਜਿਹੜੀਆਂ ਇਹ ਪੇਸ਼ਬੰਦੀਆਂ ਕਰ ਰਹੇ ਨੇ ਰੋਕਾਂ ਲਾ ਰਹੇ ਨੇ ਉਹਦੇ ਖਿਲਾਫ ਵੀ ਆਵਾਜ਼ ਉਠਾਈ ਆ ਔਰ ਬੇਦੋਸ਼ੇ ਕਿਸਾਨਾਂ ਨੂੰ ਕੇਸ ਰੱਦ ਕਰਕੇ ਰਿਹਾਅ ਕਰਨ ਦੀ ਆਵਾਜ਼ ਵੀ ਉਠਾਈ ਹੈ ਜਿਹੜੇ ਜਿਨ੍ਹਾਂ ਦੀਆਂ ਜਮਾਨਤਾਂ ਲੱਗ ਰਹੀਆਂ ਨੇ ਖਾਸ ਕਰਕੇ 49 ਨੰਬਰ ਐੱਫ ਆਈ ਆਰ 'ਚ ਉਹਦੇ 'ਚ ਮਾਪਿਆਂ ਨੂੰ ਬੇਨਤੀ ਆ ਕਿ ਉਹ ਬੇਲ ਬੌਂਡ ਲਈ ਜਿਹੜੀ ਜਮਾਨਤ ਜਮ੍ਹਾਂ ਕਰਵਾਉਣੀ ਆ ਉਹਦੇ ਲਈ ਆਪਣਾ ਵਕੀਲਾਂ ਨਾਲ ਸੰਪਰਕ ਕਰਕੇ ਜਿਹੜੇ ਸਾਡੇ ਪੈਨਲ ਦੇ ਵਕੀਲ ਨੇ ਉਸ ਹਿਸਾਬ ਨਾਲ ਆਪਣਾ ਅਰੇਂਜਮੈਂਟ ਕਰਨਾ ਸ਼ੁਰੂ ਕਰ ਦੇਣ ਇਹ ਮਾਮਲਾ ਦਿਨੋਂ ਦਿਨ ਅੱਗੇ ਵੱਧਦਾ ਜਾਣਾ ਇੱਕ ਇੱਕ ਕਿਸਾਨ ਵੀਰ ਨੂੰ ਅਸੀਂ ਬਾਹਰ ਲਿਆਵਾਂਗੇ ਇੱਕ ਬੇਨਤੀ ਜਿਹੜੀ ਆ ਜੀ ਮੈਂ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਧੰਨਵਾਦ ਹੈ ਕਰਨਾ ਚਾਹੁੰਦਾ ਜਿਹੜੀ ਸਾਡੀ ਲੀਗਲ ਟੀਮ ਹਰਪ੍ਰੀਤ ਸਿੰਘ ਰਾਏ ਜਿਨ੍ਹਾਂ ਨੇ ਕਿ ਇਸ ਬੇਨਤੀ ਬਹੁਤ ਮਿਹਨਤ ਕੀਤੀ ਇਹਨਾਂ ਦੇ ਨਾਲ ਜਸਪ੍ਰੀਤ ਸਿੰਘ ਰਾਏ ਉਹਨਾਂ ਨੇ ਬਹੁਤ ਇਸ ਮਿਹਨਤ ਕੀਤੀ ਢਿੱਲੋਂ ਸਾਹਿਬ ਸਾਡੇ ਹਰ ਇੱਕ ਕੇਸ ਦੇ ਵਿੱਚ ਪੈਰਵਾਈ ਕਰ ਰਹੇ ਆ ਇਹਨਾਂ ਦੇ ਨਾਲ ਸਾਡੇ ਪਿੱਛੇ ਰਹਿ ਜਾਂਦੇ ਨੇ ਸੰਧੂ ਸਾਹਿਬ ਗਿਆ ਜਿਹੜੇ ਕਿ ਸਾਡੇ ਦਫ਼ਤਰ ਦੇ ਵਿੱਚ ਜਿਹੜਾ ਉਹਨਾਂ ਦਾ ਬ੍ਰੇਨ ਹੈ ਕੀ ਰੋਲ ਹੈ ਉਹ ਕਰ ਰਿਹਾ ਇਸ਼ਮੀਤ ਸਿੰਘ ਇਹ ਇਸ ਤੋਂ ਇਲਾਵਾ ਜਾ ਕੇ ਹਰ ਜੇਲ੍ਹ 'ਚ ਜਾ ਕੇ ਸ਼ਨੀਤ ਜਿਹੜਾ ਹਰ ਬੰਦੇ ਨਾਲ ਮਿਲ ਕੇ ਅਤੇ ਸਭ ਦੇ ਵਕਾਲਤਨਾਮੇ ਲੈਣੇ ਉਹਨਾਂ ਨੂੰ ਸਮਾਨ ਪਹੁੰਚਾਉਣਾ ਇਹ ਕੰਮ ਸਾਰਾ ਚੱਲ ਰਿਹਾ ਜੁੜਿਆ ਅਮਰਵੀਰ ਸਿੰਘ ਕੁੱਲਰ ਸਾਰੇ ਵਕੀਲ ਜਿਹੜੇ ਨੇ ਉਹਨਾਂ 'ਤੇ ਵੀ ਦੱਸੋ ਜਗਦੀਪ ਜੀ ਕੋਈ ਵਕੀਲ ਵੀ ਕਿ ਸਾਡੇ ਦਿਹਾਵੇ ਦਿੱਲੀ ਕਮੇਟੀ ਦੇ ਪੈਨਲ 'ਤੇ ਨੇ ਕਿ ਬਿਨਾਂ ਪੈਨਲ ਤੋਂ ਪਰ ਕੋਈ ਪੈਸਾ ਨਹੀਂ ਲੈ ਰਿਹਾ ਜਿਹੜੇ ਵੀ ਜਿੰਨੇ ਵੀ ਸਾਡੇ ਕਿਸਾਨ ਵੀਰ ਅੰਦਰ ਗਏ ਆ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਬਾਹਰ ਕਢਾਉਣਾ ਹੈ ਪੂਰੇ ਪੈਨਲ ਦੀ ਗੱਲਬਾਤ ਕਰਵਾ ਸਾਰੇ ਪੈਨਲ ਆਓ ਜੀ ਭਾਜੀ ਆ ਜਾਓ ਬੇਲ ਐਫ ਆਈ ਆਰ ਹੋ ਗਈਆਂ ਉਹਨਾਂ ਨੇ ਸਾਰਿਆਂ ਨੇ ਕੰਟੈਂਟ ਪੜ੍ਹਨਾ ਹੁਣ ਉਸ ਕਰਕੇ ਅਸੀਂ ਟੀਮਾਂ ਵੜ ਲਈਆਂ ਉਹਨਾਂ ਸਾਰਿਆਂ ਨੇ ਐਫ ਆਈ ਆਰ ਪੜ੍ਹੀਆਂ ਅਤੇ ਉਸ ਦੇ ਬਾਅਦ ਜਿਹੜੇ ਐਫ ਆਈ ਆਰ ਦੇ ਵਿੱਚ ਗਰਾਊਂਡਸ ਨੇ ਉਹਨਾਂ ਨੂੰ ਦੇਖ ਕੇ ਇਹਨਾਂ ਸਾਰੇ ਵੀਰਾਂ ਨੇ ਆਪਣੇ ਐਨਾਲਿਸਿਸ ਦੇ ਹਿਸਾਬ ਦੇ ਨਾਲ ਕਿ ਜਿਹੜੇ ਪੁਆਇੰਟਸ ਹੈ ਅਸੀਂ ਜਿਹਨਾਂ ਪੁਆਇੰਟਸ 'ਤੇ ਗਰਾਊਂਡ 'ਤੇ ਜਾ ਸਕਦੇ ਹਾਂ ਬੈਟਰ ਗਰਾਊਂਡਸ ਦੇ ਉੱਤੇ ਉਹਨਾਂ 'ਤੇ ਜਾ ਕੇ ਅਸੀਂ ਜੱਜ ਸਾਹਿਬ ਨੂੰ ਕਨਵਿੰਸ ਕੀਤਾ ਕਿ ਇਹ ਬੇਲ ਬਣਦੀ ਹੈ ਬੱਚੇ ਨਾਲ ਧੱਕਾ ਹੋਇਆ ਅਤੇ ਜੱਜਿਸ ਨੇ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰਕੇ ਉਹਨਾਂ ਸਾਰਿਆਂ ਨੂੰ ਜ਼ਮਾਨਤਾਂ ਟਾਈਮਲੀ ਜ਼ਮਾਨਤਾਂ ਦਿੱਤੀ ਕਿ ਬੇਲ ਤੋਂ ਬਾਅਦ ਅੱਗੇ ਜਿਹੜੇ ਕੇਸ ਨੇ ਬਿਲਕੁਲ ਜੀ ਬਿਲਕੁਲ ਉਹ ਜਿਹੜੀ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ ਅਸੀਂ ਸਾਰੇ ਵਕੀਲ ਜਿਹੜੇ ਇੱਕ ਦੂਜੇ ਨੂੰ ਨਹੀਂ ਜਾਣਦੇ ਸੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਸਿਰਸਾ ਸਾਹਿਬ ਨਾਲ ਗੱਲ ਕੀਤੀ ਕਿ ਇਹ ਜੋ ਹੋ ਰਿਹਾ ਧੱਕਾ ਹੋ ਗਿਆ ਇਹਦੇ ਵਾਸਤੇ ਸਾਨੂੰ ਚਾਹੀਦਾ ਇੱਕ ਉਹਨਾਂ ਨੇ ਕਿਹਾ ਅਸੀਂ ਤੁਹਾਡੇ ਨਾਲ ਹੈ ਤੁਸੀਂ ਦੱਸੋ ਕੀ ਕਰੋ ਸਾਡੇ ਕੋਲ ਅਰਾਊਂਡ 150 ਲਾਇਰਸ ਨੇ ਕੁਝ ਲਾਇਰਸ ਨੇ ਜਿਹੜੇ ਫਰੰਟਸ 'ਤੇ ਨੇ ਕੁਝ ਲਾਇਰ ਨੇ ਜਿਹੜੇ ਬੈਕ ਸਟੇਜ 'ਤੇ ਸਾਰੀ ਡਰਾਫਟਿੰਗ ਕਰਦੇ ਨੇ ਜਾਂ ਐਫ ਆਈ ਆਰ ਪੜ੍ਹ ਰਹੇ ਨੇ ਸਭ ਕੁਝ ਕਰ ਰਹੇ ਨੇ ਅਤੇ ਇਸ ਹਿਸਾਬ ਨਾਲ ਸਾਨੂੰ ਸਭ ਤੋਂ ਵੱਧ ਜਿਹੜਾ ਫਾਇਦਾ ਹੋਇਆ ਜਿਹੜਾ ਤੁਸੀਂ ਸਵਾਲ ਮੈਨੂੰ ਪੁੱਛਿਆ ਕਿ ਇਹ ਕੇਸ ਅੱਗੇ 'ਤੇ ਲੜੇ ਜਾਣਗੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਵਚਨ ਹੈ ਸਾਰਿਆਂ ਨੂੰ ਜਿਹੜਾ ਸਾਨੂੰ ਵੀ ਹੈਗਾ ਅਤੇ ਕਿ ਵੀ ਅਸੀਂ ਇਹਨਾਂ ਦੇ ਜਦ ਤੱਕ ਅਸੀਂ ਇਹਨਾਂ ਦੀ ਰਿਹਾਈਆਂ ਨਹੀਂ ਕਰਾਵਾਂਗੇ ਐਕੁਇਟਲ ਨਹੀਂ ਕਰਾਵਾਂਗੇ ਅਸੀਂ ਜਦ ਤੱਕ ਕੇਸ ਲੜਾਂਗੇ